आम रोजमर्रा के जीवन के देखते हो सोशल मीडिया के उत्ते अजकल बहुत फ्रॉड होंगे है ये फेसबुक तो लैके इंस्टाग्राम हूँ ये लोग जोड़े फ्रॉड करते हैं ये वट्सअप तक भी पहुँच गए है कुछ अजिही घटना हूँ मेरे नाल वापरी है। भाऊ कितों बोलते हो? भाऊ तुसी कौन गल करते पे हो? मैं हरपाल सिंह बोल रहा हूँ। हरपाल सिंह मेरे कित्थे? तुसी कितों बोलते हो? पैसे तो तुहानू लोड़ सी हरपाल सिंह बन के मंगण दी। ਇਹ ਦੱਸੋ ਵੀ ਹੋਇਆ ਕੀ ਸੀ? ਤੁਹਾਨੂੰ ਕਾਲ ਆਉਂਦੀ ਹੈ ਮੇਰਾ ਨਾਮ ਯੂਜ਼ ਕਰਕੇ ਤੇ ਪੈਸੇ ਤੁਹਾਨੂੰ ਦੇਣ ਦੀ ਗੱਲ ਕੀਤੀ ਜਾਂਦੀ ਹੈ, ਸਟੋਰੀ ਦੱਸੋ ਹੋਈ ਕਿਵੇਂ ਸੀ? ਵੀਰ ਜੀ ਕੱਲ ਮੈਂ ਪਟਿਆਲੇ ਮੈਰਿਜ ਤੇ ਗਿਆ ਹੋਇਆ ਸੀ ਜੀ। 12 ਵਜੇ ਮੈਨੂੰ ਕਾਲ ਆਉਂਦੀ ਆ ਜੀ, ਉੱਥੇ ਸਾਊਂਡ ਦੀ ਆਵਾਜ਼ ਹੋਣ ਕਰਕੇ ਮੈਂ ਪੂਰੀ ਕਾਲ ਸੁਣ ਨਹੀਂ ਪਾਇਆ। ਮੈਂ ਪੈਲਸ ਤੋਂ ਬਾਹਰ ਆ ਕੇ ਦੁਬਾਰੇ ਕਾਲ ਕੀਤੀ, ਉਹ ਮੈਨੂੰ ਆਂਦੇ ਕੀ ਗੱਲ ਸੈਕਟਰੀ ਸਾਹਿਬ ਪਹਿਚਾਣਦੇ ਨਹੀਂ, ਮੈਂ ਤੁਹਾਡਾ ਮਿੱਤਰ ਬੋਲਦਾ USA ਤੋਂ ਜੀ। ਤੇ ਮੈਂ ਕਿਹਾ ਵੀ ਮੈਂ ਤਾਂ ਵੀਰ ਜੀ ਪਛਾਣ ਤੁਹਾਨੂੰ, ਤੁਸੀਂ ਕਿਹੜੇ ਮਿੱਤਰ ਹੋ ਮੇਰੇ ਜੀ? ਮੇਰੇ ਤਾਂ ਮਿੱਤਰ ਬਹੁਤ ਨੇ USA 'ਚ, ਮੇਰੇ ਤਾਏ ਦੇ ਬੇਟੇ ਵੀ ਗਏ ਹੋਏ ਨੇ। ਕਹਿੰਦਾ ਪਹਿਚਾਣ ਯਾਰ ਤੇਰਾ, ਬਹੁਤ ਹੀ ਜ਼ਿਆਦਾ ਨਜ਼ਦੀਕੀ ਮਿੱਤਰ ਹਾਂ ਮੈਂ। ਮੈਂ ਨਾਮ ਲਏ ਤਰੈਨ ਸਿੰਘ USA, ਸੁਖਦੇਵ ਸਿੰਘ ਅੱਗੇ ਉਹਨਾਂ ਦੇ ਭਤੀਜੇ, ਉਹਨਾਂ ਦੇ ਮੈਂ ਨਾਮ ਲਿਆ ਡਾਕਟਰ, ਠੀਕ ਹੈ ਜੀ। ਅਤੇ ਮੈਂ ਫਿਰ ਨਾਮ ਲਿਆ ਵੀ ਮੇਰੇ ਦੋਸਤ ਇੱਕ ਹਰਪਾਲ ਸਿੰਘ ਵੀ ਹੈਗੇ ਨੇ, ਉਹ ਪੱਤਰਕਾਰ ਨੇ। ਅਤੇ ਫਿਰ ਮੈਨੂੰ ਉਹ ਆਉਂਦਾ ਜਿਹੜੇ ਨਾਮ ਹੁਣ ਬਾਅਦ 'ਚ ਤਿੰਨ ਲੈ ਨੇ ਉਹਨਾਂ 'ਚੋਂ ਮੈਂ ਇੱਕ ਆ। ਅੱਛਾ ਜੀ। ਮੈਂ ਆਖਿਆ ਜੀ ਵੀਰ ਜੀ ਮੈਂ ਤਾਂ ਪਹਿਚਾਣਿਆ ਨਹੀਂ। ਕਹਿੰਦੇ ਮੈਂ ਹਰਪਾਲ ਸਿੰਘ ਬੋਲਦਾ ਪੱਤਰਕਾਰ। ਕਹਿੰਦਾ ਹੋਰ ਦੱਸ ਕੋਈ ਮੇਰੇ ਨਾਲ ਸੇਵਾ, ਮੈਂ ਤੈਨੂੰ ਪੈਸੇ ਭੇਜ ਦੂੰਗਾ 10 ਲੱਖ ਜਿੰਨੀ ਲੋੜ ਹੋਈ 15 ਲੱਖ ਦੀ। ਕਹਿੰਦਾ ਮੈਨੂੰ ਪਤਾ ਤੈਨੂੰ ਘਰੇ ਕੋਈ ਦਿੱਕਤ, ਜਿਵੇਂ ਮਤਲਬ ਮੈਨੂੰ ਡਾਊਟ ਜਿਹਾ ਹੋ ਗਿਆ ਜੀ। ਮੈਂ ਕਿਹਾ ਵੀਰ ਜੀ ਮੈਂ ਤੁਹਾਨੂੰ ਕਦੋਂ ਕਾਲ ਕੀਤੀ ਮੈਨੂੰ ਪੈਸੇ ਦਿਓ? ਮੈਂ ਪਾ ਦਿਓ ਕੋਈ ਗੱਲ ਨਹੀਂ। ਮਹਾਂ ਕਹਿੰਦਾ ਤੁਸੀਂ ਮੈਨੂੰ ਪੈਨ ਕਾਰਡ ਭੇਜੋ। ਲਓ ਜੀ ਸਟਾਰਟ ਹੋ ਗਿਆ ਇੱਥੋਂ ਫਰਾਡ ਦਾ ਕੰਮ, ਸਟਾਰਟ ਹੋ ਗਿਆ ਕੰਮ ਇੱਥੋਂ ਜੀ। ਚਲੋ ਜੀ, ਅੱਧੇ ਘੰਟੇ ਬਾਅਦ ਮੈਨੂੰ ਦੁਬਾਰੇ ਫੇਰ ਕਾਲ ਆ ਗਈ ਜੀ। ਸੈਕਟਰੀ ਸਾਹਿਬ ਜੀ ਤੁਹਾਡੇ ਕੋਲ 10 ਨਹੀਂ 8 ਲੱਖ ਪਹੁੰਚੂਗਾ। ਅੱਛਾ ਜੀ। ਮਾਂ ਜੀ ਕੋਈ ਗੱਲ ਨਹੀਂ, 8 ਭੇਜ ਦਿਓ। ਮੈਂ ਜਿਹੜਾ 8 ਤੁਹਾਡੇ ਕੋਲ ਪਹੁੰਚੂਗਾ, ਲੇਟ ਪਹੁੰਚੂਗਾ, 3-4 ਘੰਟੇ ਪਹੁੰਚੂਗਾ। ਮੇਰੇ ਇੱਕ ਦੋਸਤ ਦਿੱਲੀ ਬੈਠੇ ਨੇ, ਉਹਨਾਂ ਦਾ ਕੋਈ ਰਿਸ਼ਤੇ ਦਾ ਚੱਕਰ ਆ, ਉਹਨਾਂ ਕੋਲ ਪੇਮੈਂਟ ਘੱਟ ਗਈ 2 ਲੱਖ ਰੁਪਈਆ ਜੀ। ਵੀ ਤੁਸੀਂ, ਮੈਂ ਤੁਹਾਨੂੰ 2 ਲੱਖ ਤੁਸੀਂ ਮੈਨੂੰ ਬਹੁਤ। ਮੈਂ ਕਿਹਾ ਮੈਂ ਵੀਰ ਜੀ ਹਰਪਾਲ ਜੀ ਤੁਸੀਂ ਮੈਨੂੰ ਵੀਡੀਓ ਕਾਲ ਤੇ ਗੱਲ ਕਰੋ, ਮੈਂ ਫੇਰ ਪੇਮੈਂਟ ਪਾਉਂਗਾ। ਹਾਂਜੀ ਬਿਲਕੁਲ। ਮੇਰੇ ਦਿਮਾਗ ਨੇ ਕੰਮ ਕੀਤਾ ਵੀ ਭਾ ਹਰਪਾਲ ਵੀਰ ਜੀ ਨਾਲ ਫੇਸ ਟੂ ਫੇਸ ਗੱਲ ਤਾਂ ਕਰ ਲਈਏ ਵੀ। ਹਾਂਜੀ ਹਰਪਾਲ ਜੀ ਦੀ ਆਵਾਜ਼ 'ਚ ਫਰਕ ਲੱਗ ਰਿਹਾ ਮੈਨੂੰ, ਮੈਨੂੰ ਡਾਊਟ ਹੋ ਗਿਆ ਜੀ। ਕਹਿੰਦਾ ਮੈਂ ਹੁਣ ਤਾਂ ਡਰਾਈਵ ਕਰ ਰਿਹਾ ਵੀ ਮੈਂ ਘੰਟ ਤੱਕ ਤੁਹਾਨੂੰ ਵੀਡੀਓ ਕਾਲ ਦੇ ਉੱਤੇ ਗੱਲ ਕਰਾਂਗਾ ਜੀ। ਮੈਂ ਕੋਈ ਗੱਲ ਤੁਸੀਂ ਮੈਂ ਤਾਂ ਵੀਡੀਓ ਕਾਲ ਤੇ ਗੱਲ ਕਰ ਲਈ, ਮੈਂ ਨਾ ਦਿਆਂ ਪੇਮੈਂਟ ਪਾ ਦੂੰਗਾ 2 ਲੱਖ। ਹੁਣ ਤੁਹਾਡੇ ਵੀਰ ਜੀ ਦਾ, ਗੁਰਬਖਸ਼ ਦਾ, ਵੱਡੇ ਦਾ, ਬ੍ਰਦਰ ਦਾ ਨਾਲ ਦਾ ਮਕਾਨ ਹੈ ਮੇਰੇ ਜੀ। ਮੈਂ ਉਹਨਾਂ ਕੋਲ ਗਿਆ ਘਰੇ, ਮਹਾਂ ਜੀ ਵੀਰ ਜੀ ਨੂੰ ਪੁੱਛੋ ਹਰਪਾਲ ਜੀ ਨੂੰ ਵੀ ਸੁਖਵਿੰਦਰ ਨੂੰ ਫੋਨ ਕੀਤਾ ਤੁਸੀਂ ਕੱਲ੍ਹ ਜਾਂ ਅੱਜ ਜੀ, ਅਸੀਂ ਉਹ ਸੰਬੰਧੀ ਤੁਹਾਨੂੰ ਕਾਲ ਕੀਤੀ ਆ। ਤੁਸੀਂ ਕਹਿੰਦੇ ਨਹੀਂ ਵੀ ਬੱਚੀ ਉਹ ਫਰੌਡੀ ਹੈ ਬੰਦਾ। ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਤੁਸੀਂ ਆਮ ਰੋਜ਼ਮਰ੍ਹਾ ਦੇ ਜੀਵਨ ਦੇ ਵਿੱਚ ਦੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਬਹੁਤ ਫਰੌਡ ਹੁੰਦੇ ਆ, ਇਹ ਫੇਸਬੁੱਕ ਤੋਂ ਲੈ ਕੇ ਇੰਸਟਾਗ੍ਰਾਮ, ਹੁਣ ਇਹ ਲੋਕ ਜਿਹੜੇ ਫਰੌਡ ਕਰਦੇ ਆ ਇਹ ਤੁਹਾਡੇ ਵਟਸਐਪ ਤੱਕ ਵੀ ਪਹੁੰਚ ਗਏ ਹੈ। ਕੁਛ ਅਜਿਹੀ ਘਟਨਾ ਹੁਣ ਮੇਰੇ ਨਾਲ ਵਾਪਰੀ ਹੈ। ਮੈਂ ਅਮੈਰੀਕਾ 'ਚ ਬੈਠਾ, ਮੇਰਾ ਨਾਮ ਕਿਸੇ ਨੇ ਯੂਜ਼ ਕਰਕੇ ਮੇਰੇ ਕਿਸੇ ਇੱਕ ਖਾਸ ਦੋਸਤ ਨੂੰ, ਜਿਹਦੇ ਨਾਲ ਠੀਕ ਹੈ ਮੇਰਾ ਪੇਂਡੂ ਭਰਾ ਹੈ ਪਰ ਮੇਰੀ ਉਹਦੇ ਨਾਲ ਬਹੁਤੀ ਗੱਲਬਾਤ ਫੋਨ ਤੇ ਜ਼ਿਆਦਾ ਨਹੀਂ ਹੁੰਦੀ ਸੀ, ਉਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਉਸ ਤੋਂ ਪੈਸੇ ਦੇਣ ਦੀ ਗੱਲ ਕੀਤੀ ਜਾਂਦੀ ਹੈ, ਨਾ ਕਿ ਪੈਸੇ ਲੈਣ ਦੀ। ਤੇ ਬਾਅਦ ਦੇ ਵਿੱਚ ਕਿਵੇਂ ਪੈਸੇ ਮੰਗੇ ਜਾਂਦੇ ਆ ਉਹ ਟੈਕਨੀਕ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹ ਲੋਕ ਕਿਵੇਂ ਫਰਾਡ ਕਰਦੇ ਆ। ਮੇਰਾ ਵੀਰ ਸੁਖਵਿੰਦਰ ਸਿੰਘ ਆਪ ਬੈਂਕ ਦੇ ਵਿੱਚ ਜੋਬ ਕਰਦੇ ਆ, ਪਰ ਤੁਸੀਂ ਇਹ ਦੇਖ ਲਓ ਇਹ ਵੀ ਫਸ ਚੱਲਿਆ ਸੀ ਤੇ ਆਪਾਂ ਦੇਖਣਾ ਵੀ ਬਚਣਾ ਕਿਵੇਂ ਹੈ ਅੱਜ। ਹਾਂਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਵੀਰ ਜੀ, ਹਰਪਾਲ ਸਿੰਘ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ ਵੀਰ ਜੀ।
ਇਹ ਦੱਸੋ ਵੀ ਹੋਇਆ ਕੀ ਸੀ, ਤੁਹਾਨੂੰ ਕਾਲ ਆਉਂਦੀ ਹੈ ਮੇਰਾ ਨਾਮ ਯੂਜ਼ ਕਰਕੇ ਤੇ ਪੈਸੇ ਤੁਹਾਨੂੰ ਦੇਣ ਦੀ ਗੱਲ ਕੀਤੀ ਜਾਂਦੀ ਹੈ, ਸਟੋਰੀ ਦੱਸੋ ਹੋਈ ਕਿਵੇਂ ਸੀ? ਵੀਰ ਜੀ ਕੱਲ ਮੈਂ ਪਟਿਆਲੇ ਮੈਰਿਜ ਤੇ ਗਿਆ ਹੋਇਆ ਸੀ ਜੀ, 12 ਵਜੇ ਮੈਨੂੰ ਕਾਲ ਆਉਂਦੀ ਆ ਜੀ, ਉੱਥੇ ਸਾਊਂਡ ਦੀ ਆਵਾਜ਼ ਹੋਣ ਕਰਕੇ ਮੈਂ ਪੂਰੀ ਕਾਲ ਸੁਣ ਨਹੀਂ ਪਾਇਆ। ਮੈਂ ਪੈਲਸ ਤੋਂ ਬਾਹਰ ਆ ਕੇ ਦੁਬਾਰੇ ਕਾਲ ਕੀਤੀ, ਉਹ ਮੈਨੂੰ ਆਂਦੇ ਕੀ ਗੱਲ ਸੈਕਟਰੀ ਸਾਹਿਬ ਪਹਿਚਾਣਦੇ ਨਹੀਂ, ਮੈਂ ਤੁਹਾਡਾ ਮਿੱਤਰ ਬੋਲਦਾ ਯੂ ਐਸ ਏ ਤੋਂ ਜੀ। ਤੇ ਮੈਂ ਕਿਹਾ ਵੀ ਮੈਂ ਤਾਂ ਵੀਰ ਜੀ ਪਛਾਣ, ਤੁਹਾਨੂੰ ਤੁਸੀਂ ਕਿਹੜੇ ਮਿੱਤਰ ਹੋ ਮੇਰੇ ਜੀ? ਮੇਰੇ ਤਾਂ ਮਿੱਤਰ ਬਹੁਤ ਨੇ ਯੂ ਐਸ ਏ ਚ, ਮੇਰੇ ਤਾਏ ਦੇ ਬੇਟੇ ਵੀ ਗਏ ਹੋਏ ਨੇ। ਕਹਿੰਦਾ ਪਹਿਚਾਣ ਯਾਰ ਤੇਰਾ, ਬਹੁਤ ਹੀ ਜ਼ਿਆਦਾ ਨਜ਼ਦੀਕੀ ਮਿੱਤਰ ਆ ਮੈਂ ਜੀ। ਮਾਂ ਵੀਰ ਜੀ ਮੈਨੂੰ ਤਾਂ ਕੋਈ ਪਹਿਚਾਣ ਨਹੀਂ ਆ ਰਹੀ, ਤੁਸੀਂ ਆਪਣਾ ਨਾਮ ਦੱਸੋ ਜੀ। ਕਹਿੰਦਾ ਨਹੀਂ ਸੈਕਟਰੀ ਸਾਹਿਬ ਏਦਾਂ ਮੈਨੂੰ ਬੋਲਿਆ, ਉਹ ਸੈਕਟਰੀ ਸਾਹਿਬ ਮੇਰੀ ਜੋ ਮੇਰੀ ਰੈਜੀਡੈਂਸੀ ਨਾਲ ਸੈਕਟਰੀ ਦੀ ਆ ਜੀ, ਬੈਂਕ ਦੇ ਵਿੱਚ ਜੀ। ਤੇ ਕਹਿੰਦੇ ਸੈਕਟਰੀ ਸਾਹਿਬ ਤੁਸੀਂ ਪਹਿਚਾਣੋ। ਮੈਂ ਕਿਹਾ ਵੀਰ ਜੀ ਮੈਂ ਪਹਿਚਾਣ ਨਹੀਂ ਪਾ ਰਿਹਾ। ਚਲੋ ਕਹਿੰਦਾ ਤੁਸੀਂ ਏਦਾਂ ਦੱਸੋ ਤੁਹਾਡੇ ਮਿੱਤਰ ਕਿਹੜੇ ਕਿਹੜੇ ਨੇ ਯੂ ਐਸ ਏ ਦੇ ਵਿੱਚ, ਉਹਨਾਂ ਦਾ ਨਾਮ ਲਓ। ਅੱਛਾ ਜੀ। ਮੈਂ ਜੀ ਨਾਮ ਲਏ ਜੋ ਮੇਰੇ ਮਿੱਤਰ ਹੈਗੇ ਸੀ, ਅੰਦਾਜ਼ਾ ਕੋਈ ਤਕਰੀਬਨ 11-12। ਮੇਰਾ ਨਾਮ ਵਿੱਚ ਹੈਗਾ ਸੀ ਕਿ ਨਹੀਂ ਜੀ? ਸੁਣੋ ਸੁਣੋ ਜੀ ਸੁਣੋ, ਪੂਰੀ ਗੱਲ ਸੁਣੋ। ਹਾਂਜੀ। ਮੈਂ ਨਾਮ ਲਏ ਤਰੈਨ ਸਿੰਘ ਯੂ ਐਸ ਏ, ਸੁਖਦੇਵ ਸਿੰਘ, ਅੱਗੇ ਉਹਨਾਂ ਦੇ ਭਤੀਜੇ, ਉਹਨਾਂ ਦੇ ਮੈਂ ਨਾਮ ਲਿਆ ਡਾਕਟਰ, ਠੀਕ ਆ ਜੀ। ਤੇ ਮੈਂ ਫਿਰ ਨਾਮ ਲਿਆ ਵੀ ਮੇਰੇ ਦੋਸਤ ਇੱਕ ਹਰਪਾਲ ਸਿੰਘ ਵੀ ਹੈਗੇ ਨੇ, ਉਹ ਪੱਤਰਕਾਰ ਨੇ। ਤੇ ਫਿਰ ਮੈਨੂੰ ਉਹ ਆਂਦਾ ਜਿਹੜੇ ਨਾਮ ਹੁਣ ਬਾਅਦ ਚ 3 ਲੈ ਨੇ ਉਹਨਾਂ ਚੋਂ ਮੈਂ ਇੱਕ ਆ। ਅੱਛਾ ਜੀ। ਮੈਂ ਆਖਿਆ ਜੀ ਵੀਰ ਜੀ ਮੈਂ ਤਾਂ ਪਹਿਚਾਣ ਨੀ। ਕਹਿੰਦੇ ਮੈਂ ਹਰਪਾਲ ਸਿੰਘ ਬੋਲਦਾ ਪੱਤਰਕਾਰ ਯੂ ਐਸ ਏ ਤੋਂ। ਤੇ ਮੈਂ ਕਿਹਾ ਵੀਰ ਜੀ ਆਵਾਜ਼ ਚ ਬੜਾ ਫਰਕ ਪੈ ਗਿਆ। ਕਹਿੰਦਾ ਯਾਰ ਇੱਥੇ ਭਵਨ ਚ ਰਹੀਦਾ, ਆਵਾਜ਼ ਫਰਕ ਤਾਂ ਪੈ ਹੀ ਜਾਂਦਾ ਜੀ। ਤੇ ਮੈਨੂੰ ਕੱਲ ਕੋਈ ਲੋਟ ਨੀ ਹੋਇਆ ਹੈਗਾ ਜੀ। ਮੈਨੂੰ ਕਹਿੰਦਾ ਚਲੋ ਕੋਈ ਗੱਲ ਨੀ, ਤੁਸੀਂ ਮੈਰਿਜ ਇੰਜੋਏ ਕਰੋ, ਮੈਂ ਤੁਹਾਨੂੰ ਸ਼ਾਮੀ ਗੱਲ ਕਰਾਂਗਾ, ਤੁਸੀਂ ਮੇਰਾ ਨੰਬਰ ਫੀਡ ਕਰ ਲਓ ਹਰਪਾਲ ਸਿੰਘ ਯੂ ਐਸ ਏ ਦੇ ਨਾਮ ਤੇ ਜੀ। ਚਲੋ ਜੀ ਮੈਂ ਨੰਬਰ ਫੀਡ ਕਰ ਲਿਆ। ਤੇ ਸ਼ਾਮੀ ਮੈਨੂੰ ਫਿਰ ਉਹਨਾਂ ਦੀ ਕਾਲ ਆਉਂਦੀ ਤਕਰੀਬਨ 7:30 ਵਜੇ ਜੀ। ਵਧੀਆ ਮੇਰੇ ਨਾਲ ਪਰਿਵਾਰਕ ਗੱਲਾਂ ਕੀਤੀਆਂ, ਹੋਰ ਭਰਾ ਕਿੱਦਾਂ, ਬੱਚੇ ਕਿਵੇਂ ਨੇ, ਕੀ ਕਰਦੇ ਨੇ। ਮੈਂ ਵੀ ਉਹਨਾਂ ਨੂੰ ਪੁੱਛਿਆ ਵੀ ਹਰਪਾਲ ਜੀ ਹੋਰ ਠੀਕ ਹੋ? ਮੈਂ ਫਿਰ ਕਿਹਾ ਮੈਂ ਹਰਪਾਲ ਵੀਰ ਜੀ ਆਵਾਜ਼ ਨੀ ਤੁਹਾਡੀ ਲੱਗਦੀ। ਅੱਛਾ ਜੀ। ਮੈਨੂੰ ਡਾਊਟ ਹੀ ਰਿਹਾ ਵੀ ਜਦੋਂ ਹੁਣ ਮੈਂ ਤੁਹਾਡੇ ਬਚਪਨ ਵੀ ਇਕੱਠੇ ਰਹੇ ਆਪਾਂ, ਮੈਂ ਕਿਹਾ ਹਰਪਾਲ ਜੀ ਵੀਰ ਜੀ ਆਵਾਜ਼ ਨੀ ਮੈਨੂੰ ਲੱਗਦੀ। ਯਾਰ ਕਹਿੰਦਾ ਕਮਾਲਾ ਆਵਾਜ਼ ਤਾਂ ਇੰਨੀ ਦੇਰ ਬਾਅਦ ਗੱਲ ਹੋਈ, ਕਹਿੰਦਾ ਆਵਾਜ਼ ਨਹੀਂ ਸਿਆਣ ਚਾਹੁੰਦੀ ਜੀ। ਚਲੋ ਜੀ ਮੈਂ ਦੱਸੋ ਜੀ। ਕਹਿੰਦਾ ਹੋਰ ਦੱਸ ਕੋਈ ਮੇਰੇ ਲੱਗ ਸੇਵਾ, ਮੈਂ ਤੈਨੂੰ ਪੈਸੇ ਭੇਜ ਦੂੰਗਾ 10 ਲੱਖ ਜਿੰਨੀ ਲੋੜ ਹੋਈ 15 ਲੱਖ ਦੀ। ਕਹਿੰਦਾ ਮੈਨੂੰ ਪਤਾ ਤੈਨੂੰ ਘਰੇ ਕੋਈ ਦਿੱਕਤ, ਜਿਵੇਂ ਮਤਲਬ ਮੈਨੂੰ ਡਾਊਟ ਜਿਹਾ ਹੋ ਗਿਆ ਜੀ। ਮੈਂ ਕਿਹਾ ਵੀਰ ਜੀ ਮੈਂ ਤੁਹਾਨੂੰ ਕਦੋਂ ਕਦੋਂ ਕਾਲ ਕੀਤੀ ਮੈਨੂੰ ਪੈਸੇ ਦਿਓ ਜੀ। ਕਹਿੰਦਾ ਕੋਈ ਗੱਲ ਨੀ ਯਾਰ ਆਪਣੀ, ਕਹਿੰਦਾ ਤੂੰ ਮੇਰੇ ਭਰਾ ਕੋਲ ਨਾ ਗੱਲ ਕਰੀ, ਕਹਿੰਦਾ ਘਰੇ ਜੀ ਆਪਣੀ ਸੀਕਰਟ ਗੱਲ ਰਵੇ ਦੋਵਾਂ ਦੀ। ਕਹਿੰਦਾ ਕੋਈ ਚੱਕਰ ਨੀ, ਮੈਂ ਤੈਨੂੰ ਸਵੇਰੇ ਮੈਨੂੰ ਕਾਲ ਨੰਬਰ ਭੇਜ, ਮੈਂ ਤੈਨੂੰ ਪੇਮੈਂਟ ਪਾਊਂਗਾ ਸਵੇਰੇ ਜੀ। ਮੈਂ ਕਿਹਾ ਮੈਨੂੰ ਲੋੜ ਹੀ ਨੀ। ਉਹ ਕਹਿੰਦਾ ਯਾਰ ਤੂੰ ਮੇਰਾ ਪਲਾਟ ਲੈ ਕੇ ਰੱਖ ਦੀ ਇੱਕ। ਅੱਛਾ। ਨਾਮ ਤੂੰ ਮੇਰਾ ਇੱਕ ਪਲਾਟ ਲੈ ਕੇ ਰੱਖ ਦੀ, ਕਹਿੰਦਾ ਆਪਾਂ ਕਰਦਾ ਕੋਈ ਗੱਲ ਨੀ ਜੀ। ਚਲੋ ਜੀ ਅਸੀਂ ਏਦਾਂ ਹੀ ਜਿਵੇਂ ਗੱਲਾਂ ਤਾਂ ਹੋਈਆਂ, ਮੈਨੂੰ ਡਾਊਟ ਰਿਹਾ ਵੀ ਆਵਾਜ਼ ਹਰਪਾਲ ਵੀਰ ਦੀ ਨੀ ਹੈਗੀ ਜੀ। ਚਲੋ ਜੀ ਅਸੀਂ ਗੱਲਾਂ ਕੀਤੀਆਂ ਤੇ ਫੋਨ, ਕਹਿੰਦਾ ਆਪਾਂ ਸਵੇਰੇ ਗੱਲ ਕਰਾਂਗੇ। ਮੈਂ ਕਿਹਾ ਮੈਂ ਮੁਲਾਜ਼ਮ ਯਾਰ, ਮੈਂ ਮੇਰੇ ਸੀਏ ਨੂੰ ਪੁੱਛੂਗਾ ਵੀ ਮੇਰੇ ਅਕਾਊਂਟ 'ਚ ਪੇਮੈਂਟ ਪੈ ਸਕਦੇ ਨਹੀਂ, ਮੈਂ ਮੁਲਾਜ਼ਮ ਬੰਦਾ ਜੀ ਜੀ ਬਿਲਕੁਲ। ਕਹਿੰਦੇ ਕੋਈ ਗੱਲ ਨੀ ਕੋਈ ਚੱਕਰ ਨੀ, ਕਹਿੰਦੇ ਪੁੱਛ ਲਈ ਯਾਰ। ਚਲੋ ਜੀ ਇੰਨੀ ਗੱਲ ਕਰਕੇ 2-4 ਗੱਲਾਂ ਹੋਰ ਕੀਤੀਆਂ, ਮੈਂ ਫੋਨ ਕੱਟ ਹੋ ਗਿਆ ਜੀ। ਪਤੇ ਸਾਂਝੀ ਕੀਤੀ ਜਿਵੇਂ ਤੁਹਾਨੂੰ ਕਰਦੇ ਆ ਜੀ। ਸਵੇਰੇ ਮੈਂ ਦਫ਼ਤਰ ਪਹੁੰਚਿਆ, ਮੈਨੂੰ ਦੁਬਾਰੇ ਫੇਰ ਕਾਲ ਆ ਗਈ ਉਹਨਾਂ ਦੀ। ਅੱਛਾ ਜੀ। ਫਿਰ ਜੀ ਹੋ ਗਈ ਗੱਲ ਸੀ ਇਹ ਨਾਲ ਜੀ? ਮੈਂ ਕਿਹਾ ਨਹੀਂ ਮੈਂ ਹਜੇ ਰਸਤੇ ਸੀ, ਮੈਂ ਆਫਿਸ ਪਹੁੰਚ ਕੇ ਫੇਰ ਤੁਹਾਡੇ ਗੱਲ ਕਰਾਂਗਾ ਜੀ। ਤੇ ਮੈਂ ਮੇਰੇ ਸੀ ਨਾਲ ਗੱਲ ਕੀਤੀ, ਮੈਂ ਤਾਂ ਮੇਰੇ ਕਿੱਦਾਂ ਯਾਰ ਮੇਰਾ ਦੋਸਤ ਆ ਯੂ ਐਸ ਏ ਹਰਪਾਲ ਸਿੰਘ ਵੀ ਏਦਾਂ ਕਰਕੇ ਏਦਾਂ ਯਾਰ ਮੈਨੂੰ ਮੈਨੂੰ ਪੈਸੇ ਦੇਣ ਨੂੰ ਕਹਿੰਦਾ ਵੀ ਆਪਾਂ ਮੰਗਾ ਸਕਦੇ ਹਾਂ। ਉਹ ਕਹਿੰਦਾ ਮੰਗਵਾ ਸਕਦੇ ਹਾਂ ਵੀ ਮਨੀਗ੍ਰਾਮ ਰਾਹੀਂ ਮੰਗਾ ਲਓ, ਕੈਸ਼ ਨਹੀਂ ਲੈਣਾ। ਹਾਂਜੀ ਚਲੋ ਮੈਂ ਠੀਕ ਆ ਜੀ। ਚਲੋ ਦੁਬਾਰੇ ਫਿਰ ਕਾਲ ਆਈ ਉਹਨਾਂ ਦੀ ਮੈਨੂੰ ਜੀ। ਕਹਿੰਦੇ ਵੀ ਹਾਂਜੀ ਪੁੱਛਿਆ ਨੀ ਸੈਕਟਰੀ ਸਾਹਿਬ, ਮੈਨੂੰ ਜਦੋਂ ਉਹਨੇ ਗੱਲ ਕਰਨੀ ਸੈਕਟਰੀ ਸਾਹਿਬ ਨਾਲ ਕਰਨੀ
ਹਾਂ ਮੈਨੂੰ ਸੱਚੀ ਦੱਸੀ ਮੈਂ ਤਾਂ ਤੁਹਾਨੂੰ ਵੀਰ ਕਹੂੰ ਤੇ ਮੇਰੇ ਵੱਡੇ ਭਰਾ ਉਹ ਮੈਂ ਸੈਕਟਰੀ ਸਾਹਿਬ ਕਦੇ ਨਹੀਂ ਕਹੂੰਗਾ। ਹਾਂਜੀ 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 ਤੇ ਮੈਂ ਵੀਰ ਜੀ ਕਿਹਾ ਮੈਂ ਮੇਰੀ ਗੱਲ ਹੋ ਗਈ ਜੀ ਮੈਂ ਕਿਹਾ ਤੁਸੀਂ ਪਾ ਦਿਓ ਪੇਮੈਂਟ ਮੈਂ ਕਿਹਾ ਕਿੰਨੀ ਪਾਓਗੇ ਕਹਿੰਦੇ 10 ਲੱਖ ਪਾਊਂਗਾ ਜੀ ਮੈਂ ਪਾ ਦਿਓ ਕੋਈ ਗੱਲ ਨਹੀਂ ਮੈਂ ਕਹਿੰਦਾ ਤੁਸੀਂ ਮੈਨੂੰ ਪੈਨ ਕਾਰਡ ਭੇਜੋ ਲਓ ਜੀ ਸਟਾਰਟ ਹੋ ਗਿਆ ਇੱਥੋਂ ਫਰਾਡ ਦਾ ਕੰਮ ਸਟਾਰਟ ਹੋ ਗਿਆ ਕੰਮ ਇੱਥੋਂ ਜੀ ਮੈਂ ਫਿਰ ਮੇਰੇ ਸੀਏ ਨੂੰ ਕਾਲ ਕੀਤੀ ਮੈਂ ਕਿਹਾ ਦਗਰ ਕਿੱਦਾਂ ਮੇਰੇ ਤੋਂ ਪੈਨ ਕਾਰਡ ਮੰਗਦਾ ਉਹ ਕਹਿੰਦਾ ਕੋਈ ਚੱਕਰ ਨੂੰ ਪੈਨ ਕਾਰਡ ਪਾ ਦੇ ਅਕਾਊਂਟ ਨੰਬਰ ਨਾ ਪਾਈ ਕਹਿੰਦਾ ਤੂੰ ਵੀ ਕਹਿੰਦਾ ਬੈਂਕ ਚ ਜੋਬ ਕਰਦਾ ਤੁਸੀਂ ਵੀ ਕਹਿੰਦਾ ਤੁਸੀਂ ਮਤਲਬ ਪੈਨ ਨੰਬਰ ਤੁਸੀਂ ਵਟਸਐਪ ਕਰ ਦੋ ਅਕਾਊਂਟ ਨੰਬਰ ਨੀ ਕਰਨਾ ਮੈਂ ਕਿਹਾ ਠੀਕ ਆ ਜੀ ਚਲੋ ਜੀ ਮੈਂ ਭੇਜਦਾ ਉਹਦੀ ਨਾਲ ਦੀ ਫਿਰ ਕਾਲ ਆਈ ਕਹਿੰਦਾ ਸੈਕਟਰੀ ਸਾਹਿਬ ਪਹੁੰਚ ਗਿਆ ਜੀ ਤੁਹਾਡਾ ਪੈਨ ਨੰਬਰ ਮੇਰੇ ਕੋਲ ਪਹੁੰਚ ਗਿਆ ਮੈਂ ਤੁਹਾਨੂੰ ਹੁਣ ਕੋਈ ਤਕਰੀਬਨ 3 ਘੰਟੇ ਤੱਕ ਪੇਮੈਂਟ ਪਾਊਂਗਾ ਜੀ ਤੇ ਮੈਂ ਕੋਈ ਗੱਲ ਨੀ ਪਾ ਦਿਓ ਜੀ ਚਲੋ ਜੀ 1/2 ਘੰਟੇ ਬਾਅਦ ਦੁਬਾਰੇ ਫਿਰ ਕਾਲ ਆ ਗਈ ਜੀ ਸੈਕਟਰੀ ਸਾਹਿਬ ਜੀ ਤੁਹਾਡੇ ਕੋਲ 10 ਨਹੀਂ 8 ਲੱਖ ਪਹੁੰਚੂਗਾ ਅੱਛਾ ਜੀ ਮਾਂ ਜੀ ਕੋਈ ਗੱਲ ਨੀ 8 ਭੇਜ ਦਿਓ ਲੇਟ ਪਹੁੰਚੂਗਾ 3-4 ਘੰਟੇ ਤੱਕ ਪਹੁੰਚੂਗਾ ਮੇਰੇ ਇੱਕ ਦੋਸਤ ਦਿੱਲੀ ਬੈਠੇ ਨੇ ਉਹਨਾਂ ਦਾ ਕੋਈ ਰਿਸ਼ਤੇ ਦਾ ਚੱਕਰ ਆ ਉਹਨਾਂ ਕੋਲ ਪੇਮੈਂਟ ਘੱਟ ਗਈ 2 ਲੱਖ ਰੁਪਈਆ ਜੀ ਵੀ ਤੁਸੀਂ ਮੈਂ ਤੁਹਾਨੂੰ 2 ਲੱਖ ਤੁਸੀਂ ਮੈਨੂੰ ਪਾਓ ਮਾਹਿਰ ਮੈਂ ਤਾਂ ਜੋਬ ਤੇ ਆ ਗਿਆ ਦਫ਼ਤਰ ਆ ਗਿਆ ਬਿਲਕੁਲ ਜੀ ਬਿਲਕੁਲ ਜਦੋਂ 2 ਲੱਖ ਦੀ ਮੰਗ ਕੀਤੀ ਗਈ ਹੁਣ ਮੈਂ ਵੀ ਬੈਂਕ ਦੇ ਵਿੱਚ ਜੋਬ ਕਰਦਾ ਮੈਨੂੰ ਡਾਊਟ ਹੋ ਗਿਆ ਵੀ ਬੰਦਾ ਇਹ ਫਰੋਡੀ ਆ ਮੈਂ ਕਿਹਾ ਮੈਂ ਕੋਈ ਗੱਲ ਨੀ ਭਰਾਵਾ ਮਾਂ ਮੈਂ ਕਿਸੇ ਨੂੰ ਪੁੱਛਦਾ ਜੇ ਗੱਲ ਬਣੀ ਤਾਂ ਆਪਾਂ ਹੁਣੀ ਪਾ ਦਿੰਦੇ ਹਾਂ ਤੁਹਾਨੂੰ ਜੀ ਚਲੋ ਵੀਰ ਜੀ ਮੈਂ ਕਿਹੜੀ ਕਾਲ ਕਰਨੀ ਸੀ ਮੈਂ ਤਾਂ ਲਾ ਲਿਆ ਦਿਮਾਗ ਵੀ ਬੰਦਾ ਫਰੋਡ ਹੀ ਆ ਵੀ ਇਹ ਆਪਾਂ ਨੂੰ ਮੰਜੂਗਾ ਚੰਗੀ ਤਰ੍ਹਾਂ ਜੀ ਚਲੋ ਜੀ ਉਹ ਤੋਂ ਬਾਅਦ ਚ ਫਿਰ ਕਾਲ ਆਈ ਮੈਂ ਕਿਹਾ ਮੈਂ ਵੀਰ ਜੀ ਹਰਪਾਲ ਜੀ ਤੁਸੀਂ ਮੈਨੂੰ ਵੀਡੀਓ ਕਾਲ ਤੇ ਗੱਲ ਕਰੋ ਮੈਂ ਫਿਰ ਪੇਮੈਂਟ ਪਾਊਂਗਾ ਹਾਂਜੀ ਬਿਲਕੁਲ ਮੇਰੇ ਦਿਮਾਗ ਨੇ ਕੰਮ ਕੀਤਾ ਬੀਬਾ ਹਰਪਾਲ ਵੀਰ ਜੀ ਨਾਲ ਫੇਸ ਟੂ ਫੇਸ ਗੱਲ ਤਾਂ ਕਰ ਲਈਏ ਹਰਪਾਲ ਜੀ ਦੀ ਆਵਾਜ਼ ਚ ਫਰਕ ਲੱਗ ਰਿਹਾ ਮੈਨੂੰ ਡਾਊਟ ਹੋ ਗਿਆ ਜੀ ਕਹਿੰਦਾ ਮੈਂ ਹੁਣ ਤਾਂ ਡਰਾਈਵ ਕਰ ਰਿਹਾ ਵੀ ਮੈਂ ਘੰਟੇ ਤੱਕ ਤੁਹਾਨੂੰ ਵੀਡੀਓ ਕਾਲ ਦੇ ਉੱਤੇ ਗੱਲ ਕਰਾਂਗਾ ਜੀ ਮੈਂ ਕੋਈ ਗੱਲ ਤੁਸੀਂ ਮੈਂ ਵੀਡੀਓ ਕਾਲ ਤੇ ਗੱਲ ਕਰ ਲਈ ਮੈਂ ਨਾ ਦਿਆਂ ਪੇਮੈਂਟ ਪਾ ਦੂੰਗਾ 2 ਲੱਖ ਜੀ ਉਦੋਂ ਬਾਅਦ ਜੀ ਉਹਨਾਂ ਨੇ ਕੋਈ ਮੈਨੂੰ ਅਕਾਊਂਟ ਨੰਬਰ ਨਹੀਂ ਭੇਜਿਆ ਕੋਈ ਵੀਡੀਓ ਕਾਲ ਨਹੀਂ ਲਾਈ ਮੈਨੂੰ ਡਾਊਟ ਹੋ ਗਿਆ ਉਦੋਂ ਬਾਅਦ ਮੈਂ ਸ਼ਾਮੀ ਜੋਬ ਤੋਂ ਘਰੇ ਸੁਨਾਮ ਆਉਣੇ ਸੀ ਜੀ ਹੁਣ ਤੁਹਾਡੇ ਵੀਰ ਜੀ ਦਾ ਗੁਰਬਖਸ਼ ਦਾ ਵੱਡੇ ਦਾ ਬ੍ਰਦਰ ਦਾ ਨਾਲ ਦਾ ਮਕਾਨ ਹੈ ਮੇਰੇ ਜੀ ਮੈਂ ਉਹਨਾਂ ਕੋਲ ਗਿਆ ਘਰੇ ਮਹਾਂ ਜੀ ਵੀਰ ਜੀ ਨੂੰ ਪੁੱਛੋ ਹਰਪਾਲ ਜੀ ਨੂੰ ਵੀ ਸੁਖਵਿੰਦਰ ਨੂੰ ਫੋਨ ਕੀਤਾ ਤੁਸੀਂ ਕੱਲ੍ਹ ਜੱਜ ਜੀ ਅਸੀਂ ਉਹ ਸੰਬੰਧੀ ਤੁਹਾਨੂੰ ਕਾਲ ਕੀਤੀ ਆ ਤੁਸੀਂ ਕਹਿੰਦੇ ਨਹੀਂ ਵੀ ਬੱਚੀ ਉਹ ਫਰੋਡੀ ਆ ਬੰਦਾ ਜੀ ਤੁਹਾਨੂੰ ਹੋਰ ਦੱਸ ਦੇਵਾਂ ਤੁਹਾਡੀ ਜਾਣਕਾਰੀ ਹਿੱਤ ਜਦੋਂ ਤੁਸੀਂ ਮੇਰੇ ਨਾਲ ਨੰਬਰ ਸਾਂਝਾ ਕੀਤਾ ਕਿਉਂਕਿ ਉਹ +1 ਸੀਗਾ ਪਲੱਸ 1 ਨੰਬਰ ਹੋਣ ਕਰਕੇ ਕਈ ਵਾਰੀ ਨਾ ਅਸੀਂ ਭੁਲੇਖੇ 'ਚ ਪੈ ਜਾਂਦੇ ਹਾਂ ਵੀ ਇਹ ਬਾਹਰਲਾ ਨੰਬਰ ਹੈ ਅਤੇ ਨੈਚੁਰਲੀ ਹੈ ਮੈਂ ਤੁਹਾਨੂੰ ਦੋਸਤੋ ਇਹ ਦੱਸ ਦੇਣਾ ਚਾਹੁੰਦਾ ਵੀ ਜ਼ਰੂਰੀ ਨਹੀਂ ਹੈ ਵੀ ਜੇ +1 ਨੰਬਰ ਹੈ ਉਹ ਓਰੀਜਨਲ ਨੰਬਰ ਹੈ ਇੰਡੀਆ ਦੀ ਤਰ੍ਹਾਂ ਨਹੀਂ ਹੈ ਵੀ ਤੁਹਾਨੂੰ ਇੱਥੇ ਪੈਨ ਕਾਰਡ ਆਧਾਰ ਕਾਰਡ ਜਾਂ ਕੁਛ ਆਈਡੀਆਂ ਜਮ੍ਹਾਂ ਕਰਾਉਣ ਤੋਂ ਬਾਅਦ ਇੱਥੇ ਨੰਬਰ ਮਿਲਦਾ ਵਿਦੇਸ਼ਾਂ ਦੇ ਵਿੱਚ ਨੰਬਰ ਔਨਲਾਈਨ ਫਰੀ ਨੰਬਰ ਜਾਂ $8-10 ਦੇ ਕੇ ਵੀ ਤੁਹਾਨੂੰ ਫਰੀ ਨੰਬਰ ਇੱਕ ਅਲੋਟ ਹੋ ਜਾਂਦਾ ਜਿਹਦੇ ਉੱਤੇ ਕੋਈ ਆਈ ਡੀ ਕੋਈ ਤੁਹਾਨੂੰ ਆਪਣਾ ਆਈਡੈਂਟੀਫਿਕੇਸ਼ਨ ਦੇਣ ਦੀ ਲੋੜ ਨਹੀਂ ਹੈ ਉਹ ਸਿਰਫ ਔਨਲਾਈਨ ਨੰਬਰ ਫਰੋਡ ਲੋਕ ਇਸ ਤਰ੍ਹਾਂ ਹੀ ਕਰਦੇ ਆ ਇੱਕ ਨੰਬਰ ਲੈ ਲੈਂਦੇ ਇਹ ਵੀ ਇੱਕ ਇਸ ਤਰ੍ਹਾਂ ਦਾ ਹੀ ਨੰਬਰ ਹੈ ਤੇ ਜੇ ਤੁਸੀਂ ਇਹਨੂੰ ਡਾਇਰੈਕਟ ਕਾਲ ਕਰੋਗੇ ਡਾਇਰੈਕਟ ਕਾਲ ਬਿਲਕੁਲ ਨਹੀਂ ਹੋਏਗੀ ਵਟਸਐਪ ਕਾਲ ਹੀ ਹੋਏਗੀ ਮੈਂ ਵੀ ਇਹਨੂੰ ਡਾਇਰੈਕਟ ਕਾਲ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਇੰਟਰਨੈਸ਼ਨਲ ਪਲਾਨ ਹੈ ਮੈਂ ਜੋ ਡਾਇਰੈਕਟ ਕਾਲ ਕਰਾਂ ਤੇ ਉਹ ਲੱਗਦੀ ਨਹੀਂ ਸੀ ਕਾਲ ਮੈਂ ਸਮਝ ਗਿਆ ਵੀ ਗੜਬੜ ਹੈ ਤੇ ਤੁਸੀਂ ਹੈਰਾਨ ਹੋਵੋਗੇ ਦੋਸਤੋ ਉਸ ਵਟਸਐਪ ਦੇ ਉੱਤੇ ਉਸਨੇ ਫੋਟੋ ਵੀ ਗੁਰੂ ਨਾਨਕ ਸਾਹਿਬ ਦੀ ਲਾਈ ਹੋਈ ਹੈ ਜੀ ਤੇ ਨਾਲ ਲਿਖਿਆ ਹੈ ਆਈ ਲਵ ਪੰਜਾਬ ਜੀ ਇਹ ਸਾਰਾ ਕੁਝ ਇਹ ਫਰੋਡੀ ਲੋਕ ਇਸ ਤਰ੍ਹਾਂ ਹੀ ਆਮ ਕਰਕੇ ਕਰਦੇ ਆ ਮੈਂ ਜਦੋਂ ਵਟਸਐਪ ਕਾਲ ਕਰਦਾ ਉਹਨੂੰ ਕੁਦਰਤੀ ਪਹਿਲੀ ਵਾਰ ਚੱਕੀ ਨੀ ਦੂਜੀ ਵਾਰ ਚੱਕ ਕੇ ਮੈਂ ਉਹਨੂੰ ਪੁੱਛਿਆ ਕੌਣ ਜੀ ਕਹਿੰਦੇ ਤੁਸੀਂ ਕੌਣ ਮੈਂ ਕਿਹਾ ਮੈਂ ਹਰਪਾਲ ਸਿੰਘ ਬੋਲਦਾ ਕਹਿੰਦੇ ਕਿਹੜੇ ਹਰਪਾਲ ਸਿੰਘ ਮੈਂ ਕਿਹਾ ਜਿਹਦੇ ਨਾਮ ਦੇ ਉੱਤੇ
ਪੈਸੇ ਮੰਗੇ ਜਾ ਰਹੇ ਆ ਤੁਹਾਡੇ ਵੱਲੋਂ। ਉਹ ਭਾਊ ਕੌਣ ਬੋਲਦਾ? ਉਹ ਜਿਹੜੀ ਭਾਸ਼ਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਉਹ ਕਿਹੜੇ ਮੁਲਕ ਦੇ ਲੋਕ ਦੀ ਲੱਗਦੀ ਹੈ। ਉਹ ਭਰਾਵਾ ਕੌਣ ਬੋਲਦਾ? ਖਲੋ ਖਲੋ ਖਲੋ, ਮੈਂ ਤੈਨੂੰ ਹੁਣੀ ਦੱਸਦਾ ਮੈਂ ਕੌਣ ਬੋਲਦਾ। ਇਸ ਤਰ੍ਹਾਂ ਕਰਕੇ ਉਹਨੇ ਫਟਾਫਟ ਦੇਖਿਆ, ਜਦੋਂ ਕਿਉਂਕਿ ਚੋਰ ਦੇ ਪੈਰ ਨਹੀਂ ਹੋਇਆ ਕਰਦੇ, ਉਹਨੇ ਫਟਾਫਟ ਦੇਖਿਆ ਕਾਲ ਕੱਟੀ। ਕਾਲ ਕੱਟਣ ਤੋਂ ਬਾਅਦ ਮੇਰਾ ਨੰਬਰ ਬਲੌਕ ਚ ਪਾ ਦਿੱਤਾ ਵੀ ਸਦਾ ਲਈ ਮੈਂ ਉਹਨੂੰ ਕਾਲ ਨਾ ਕਰ ਸਕਾਂ। ਸੋ ਦੋਸਤੋ, ਇਹ ਸਾਰੀ ਗੱਲ ਜਿਹੜੀ ਤੁਸੀਂ ਮੇਰੇ ਭਰਾ ਦੇ ਨਾਲ ਵੀ ਸੁਖਵਿੰਦਰ ਸਿੰਘ ਦੇ ਨਾਲ ਹੋਈ ਵੀ ਸੁਣੀ ਹੈ, ਇਹ ਸਾਰਾ ਕੁਝ ਇਸ ਤਰ੍ਹਾਂ ਹੀ ਆ। ਉਸ ਤੋਂ ਬਾਅਦ ਜਗਦੀਪ ਸਿੰਘ ਥਲੀ ਵੱਲੋਂ ਵੀ ਕਾਲ ਕੀਤੀ ਗਈ। ਮੇਰੇ ਜਿਹੜੇ ਭਰਾ ਹੈਗੇ ਆ ਇੰਡੀਆ ਦੇ, ਉਹ ਪੰਜਾਬੀ ਲੋਕ ਚੈਨਲ ਦੇ ਹੈੱਡ ਨੇ, ਉਹਨਾਂ ਵੱਲੋਂ ਵੀ ਉਸ ਨੰਬਰ ਤੇ ਕਾਲ ਕੀਤੀ ਗਈ ਵਟਸਐਪ ਦੇ ਉੱਤੇ। ਗੱਲ ਉਹੀ ਸੀ ਜਿਹੜੀ ਤੁਹਾਨੂੰ ਕਹੀ ਗਈ, ਮੈਂ ਡਰਾਈਵਿੰਗ ਕਰਦਾ ਇਸ ਵੇਲੇ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦਾ ਦੱਸਣ ਦਾ ਮਕਸਦ ਹੈ ਕਿ ਪਲੀਜ਼ ਫੇਸਬੁੱਕ ਦੇ ਉੱਤੇ ਜਿਵੇਂ ਆਮ ਤੁਸੀਂ ਦੇਖਦੇ ਹੋ ਵੀ ਫਰੌਡ ਹੋ ਰਹੇ ਆ, ਇੰਸਟਾਗ੍ਰਾਮ ਦੇ ਉੱਤੇ ਤੱਕ ਲੋਕ ਪਹੁੰਚ ਗਏ ਤੇ ਹੁਣ ਇਹ ਲੋਕ ਤੁਹਾਡੇ ਵਟਸਐਪ ਤੇ ਪਹੁੰਚ ਗਏ। ਸੋ ਪਲੀਜ਼ ਅਵੇਅਰ ਰਿਹਾ ਕਰੋ, ਬਚੋ ਜਿੰਨਾ ਬਚ ਸਕਦੇ ਹੋ। ਖਾਸ ਕਰਕੇ ਤੁਹਾਨੂੰ ਜਦੋਂ ਸ਼ੱਕ ਪੈ ਜਾਵੇ ਵੀ ਇਹ ਆਵਾਜ਼ ਨੀ ਮਿਲਦੀ ਪਈ, ਇਸ ਬੰਦੇ ਦੇ ਨਾਲ ਮੇਰੀ ਗੱਲਬਾਤ ਹੋਈ ਨੂੰ ਵੀ ਲਗਭਗ ਸਾਲ ਦੋ ਸਾਲ ਹੋ ਗਏ, ਮੈਂ ਆਮ ਰੂਟੀਨ ਦੇ ਵਿੱਚ ਮੇਰੀ ਇਸ ਦੇ ਨਾਲ ਕਾਲ ਨਹੀਂ ਹੁੰਦੀ। ਉਸ ਤੋਂ ਬਾਅਦ ਜੇ ਤੁਹਾਨੂੰ ਸ਼ੱਕ ਪੈ ਜਾਵੇ ਨਾ ਕਿਸੇ, ਜਿਵੇਂ ਤੁਹਾਨੂੰ ਕਿਹਾ ਗਿਆ ਵੀ ਮੈਂ ਤੁਹਾਨੂੰ ਪੈਸੇ ਦੇਣੇ ਆ 10 ਲੱਖ, ਇੱਕ ਆਮ ਨੈਚੁਰਲੀ ਜਿਹਾ ਪ੍ਰੋਸੈਸ ਆ ਵੀ ਜਿਹਦੇ ਨਾਲ ਮੇਰੀ ਗੱਲ ਹੀ ਨਹੀਂ ਹੋਈ 2 ਸਾਲ ਪਹਿਲੇ, 4 ਸਾਲ, ਠੀਕ ਹੈ ਆਪਾਂ ਦੋਸਤ ਮਿੱਤਰ ਹੈਗੇ ਹਾਂ, ਤੇ ਉਹ ਮੈਨੂੰ ਪੈਸੇ ਕਿਉਂ ਦੇ ਰਿਹਾ? ਇਹ ਸਾਰੇ ਕੁਝ ਜਦੋਂ ਤੁਹਾਡੇ ਦਿਮਾਗ ਨੂੰ ਖੋਲ ਕੇ ਤੁਸੀਂ ਗੱਲ ਸੋਚੋ ਨਾ ਤਾਂ ਤੁਹਾਨੂੰ ਇਹ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ। ਸੋ ਪਲੀਜ਼ ਜਿੰਨਾ ਬਚ ਸਕਦੇ ਹੋ ਬਚੋ, ਹੋਰ ਕੋਈ ਗੱਲ ਕਹਿਣੀ ਹੋਵੇ ਤੁਸੀਂ ਜੀ? ਹੁਣ ਵੀ ਮੈਨੂੰ ਉਹ ਜਦੋਂ ਮੈਂ ਕਾਲ ਕਰਦਾ ਮੇਰੀ ਕਾਲ ਚੁੱਕਦਾ। ਅੱਛਾ ਜੀ, ਹੁਣ ਵੀ ਹੁਣ ਤਕਰੀਬਨ 15 ਮਿੰਟ ਪਹਿਲਾਂ ਕਾਲ ਕੀਤੀ ਆ, ਮੈਂ ਉਹਤੋਂ ਅਕਾਊਂਟ ਮੰਗਿਆ ਜੀ ਵੀ ਹਰਪਾਲ ਵੀਰ ਜੀ ਅਕਾਊਂਟ ਨੰਬਰ ਭੇਜੋ, ਮੈਂ ਪੇਮੈਂਟ ਲਈ ਬੈਠਿਆ। ਅੱਛਾ ਜੀ, ਕਹਿੰਦਾ ਕੋਈ ਗੱਲ ਨੀ ਵੀਰ ਜੀ ਮੈਂ ਭੇਜਦਾ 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 ਅਜੈਕਟ ਹੁਣੀ 15 ਮਿੰਟ ਪਹਿਲਾਂ। ਅੱਛਾ ਜੀ, ਫੇਰ ਮੈਂ ਤੁਹਾਨੂੰ ਵੀ ਹੈਂਡ ਫਰੀ ਕਰਕੇ ਉਹਦੀ ਆਵਾਜ਼ ਸੁਣਾ ਦਿੱਤੀ ਆ ਜੀ। ਕੁਦਰਤੀ ਤੁਹਾਡੇ ਬ੍ਰਦਰ ਕੋਲ ਤੁਹਾਡਾ ਫੋਨ ਆ ਰਿਹਾ ਸੀ, ਮੈਂ ਉਹਦੇ ਨਾਲ ਗੱਲ ਕਰ ਰਿਹਾ ਸੀ ਜੀ, ਉਹ ਵੀ ਮੈਂ ਤੁਹਾਨੂੰ ਸੁਣਾਤੀ ਕਾਲ ਉਹਦੀ। ਸੋ ਅਸੀਂ ਅੱਜ ਦੀ ਇਸ ਕਨਵਰਸੇਸ਼ਨ ਦਾ ਜਿਹੜਾ ਗੱਲਬਾਤ ਦਾ ਮੇਨ ਮੁੱਦਾ ਸਾਡਾ ਇਹੀ ਹੈ ਵੀ ਸੋਸ਼ਲ ਮੀਡੀਆ ਦੇ ਉੱਤੇ ਜੇ ਅਸੀਂ ਕੰਮ ਕਰਦੇ ਹਾਂ ਤਾਂ ਪਲੀਜ਼ ਅਵੇਅਰ ਰਹੋ। ਜਿਵੇਂ ਪਿਛਲੇ ਦਿਨੀ ਪੰਜਾਬੀ ਲੋਕ ਦੇ ਉੱਤੇ ਇੱਕ ਵੀਡੀਓ ਵੀ ਚੱਲਦੀ ਹੈ ਕਿ ਲਾਟਰੀ ਦਾ ਕਹਿ ਕੇ ਲੁੱਟਿਆ ਜਾਂਦਾ ਲੋਕਾਂ ਨੂੰ, ਸੋ ਬਹੁਤ ਲੋਕ ਠੱਗ ਬੈਠੇ ਆ। ਇਹੋ ਜਿਹੇ ਠੱਗਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ। ਖਾਸ ਕਰਕੇ ਜੇ ਤੁਹਾਡੇ ਕੋਲੋਂ ਦੋਸਤੋ ਕੋਈ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਤੇ ਅੱਜ ਮੌਜੂਦਾ ਸਮੇਂ ਦੇ ਵਿੱਚ ਵਟਸਐਪ ਦੇ ਉੱਤੇ ਕਾਲ ਕਰਕੇ ਤੁਹਾਨੂੰ ਕੋਈ ਕਹਿੰਦਾ ਵੀ ਮੈਨੂੰ ਪੈਸੇ ਦੀ ਲੋੜ ਹੈ, ਜਾਂ ਤੁਹਾਨੂੰ ਆਫਰ ਕਰਦਾ ਵੀ ਮੈਂ ਤੁਹਾਨੂੰ ਪੈਸੇ ਭੇਜਣੇ ਆ, ਤਾਂ ਪਲੀਜ਼ ਪੂਰੀ ਜਾਂਚ ਪੜਤਾਲ ਕਰੋ, ਫਿਰ ਉਸ ਤੋਂ ਬਾਅਦ ਅੱਗੇ ਚੱਲੋ। ਵੈਸੇ ਕੋਸ਼ਿਸ਼ ਕਰੋ ਵੀ ਤੁਸੀਂ ਕਿਸੇ ਨੂੰ ਐਸੇ ਤਰ੍ਹਾਂ ਫੋਨ ਦੇ ਉੱਤੇ ਪੈਸੇ ਦੇਣੇ ਬੰਦ ਕਰੋ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਪੰਜਾਬੀ ਲੋਕ ਚੈਨਲ ਗੱਲਬਾਤ ਕੀਤੀ, ਤੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਅਜਿਹੇ ਫਰਾਡ ਹੋਣ ਤੋਂ ਆਪਣੇ ਆਪ ਨੂੰ ਜ਼ਰੂਰ ਸੇਫ ਰੱਖੋ, ਬਚਾਓ ਜੀ। ਧੰਨਵਾਦ ਪੰਜਾਬੀ ਲੋਕ ਚੈਨਲ ਗੱਲਬਾਤ ਕਰਨ ਲਈ। ਸਤਿ ਸ੍ਰੀ ਅਕਾਲ।